उठकड़ो पाई जवाखो जवाखो उठकड़ो हाँ जी बापू जी और पाई जाना था बना दो चाह हाँ जी ते नाले ला दो फुलके तो पाई गागन नहीं उठया उठे नहीं सुत्ते पाई नहीं हजे ठाओ पाई उन्हों कोई नहीं ठाल दिने आ और पाई ठाओ उन्हों अजकल तो देख के हजा जमाना आ गया जमी एक डक्का तोड़ के राजी नी ना कम करके राजी ने असी सजरे उठते 4 बजे उठते आपका कम करते ताई तो यह लोग करजा ही ने की करूगा कोई जवाक जमी डक्का मन के राजी नहीं पता नहीं कहो जहा जमाना आ गया बापू ने बोल दिया गगन घरी होना ससरी बापू जी ससरी काल गगन उठ गया ओ भाई सुते ही पिया हैगा उठा नहीं हैगा चल मैं ठाल दा जगन फिर ओ मुंडिया ये जमी सीधा तुरी जांदा है हैं अंदर पता नहीं की करदे ने की ना करदे ने मौज नाल तड़के आके सरहाने बैजू मुंडा अफसर बन के हैं किसे दे घरे जांदे उन्होंने बिना पुछे ससरी काल भरजाई ससरी काल जी ससरी काल हो ठीक हो हां जी हां जी ठीक है ओ गगन करियां ओ अंदर सुते पए ने ही सुते पए ने आले उठे नहीं गया ना ना आई मैंने लगदा रात लेट सुते होने गल्ला गल्ला कर देने आहो लगदा तो तू जेठा ने थों दे आ मजाक करदा सोना नहीं लगदा फिर क्यों गया जे भरजाई मजाक कर लिया चल ठीक है चंगा चंगा ओ अंदर सुत्ता पिया है ठाला जाके मैं चाह लेके आनी आ कोई नहीं देखदा मैं ले लगदा जेठा दी थों ते है मशकरियां करन होए भी नहीं हटदा किवें करदा टीचरां अगे साडा जवाना हुंदा सी जिहड़ियां वड्डियां भरजाइयां तियां मावां वर्गियां तियां हुण ते इहनां नूं शर्म ही नहीं रही उह साडा नूं कहड़ा शर्म है जे तड़की उठे बार अंदर जावे कौन किसे कहूं क्यों आवे किसे नूं जवाना माड़ी हो गया की करूँ रहिंदी हुंदी गल दा आ रहे मोबाइलां दे पट्टे मोबाइलां दे पट्टे जवाखां नूं की करदे ने तड़के तोड़ दिंदे ने सारा दिन मोबाइल टीवी सारा सिस्टम ही खराब करता की करूँ भाई आ चाह ले ओ भाई अज तक चाह नहीं आई घंटा हो गया बाज मारी नूं आ लो बापू जी चाह ले ओ भाई आ भाई ठा दे जवाख नूं गगन नूं ठा दे खेत कूते जाए आऊगा ठाल दी नहीं मैं चाह फड़ा के आई हां चाह पी के जांदे ने ओ खेत आ भेज दे भाई इनू खेत ठीक है अपना हाथ बहुत तंग है तड़की लंघ जांदे ने सारा दिन दारूआं पी जाणगे कम नहीं करदे कार नहीं करदे इन्हां नूं बेलणा नूं इही रहिंदा हैगा गल नहीं कोई बात नहीं जे हुण पैसा टका दिंदे आ तां मर गए नहीं दिंदे तां मर गए पहला की लब क्या था हले होर बकाउन नूं फिरदा है ओह देख नाल संगनी शर्मनी उहनूं सारे पैसे इहदे लवाई जांदे आप तां पंजी नहीं खर्चदा राजेंद्र बैठो ओए किवें लगी पहले तोड़दी हैगी बहुत समान पाया लगदा समान तां बहुत पायागा दल तां जिन्नी मर्जी लै लै राजेंद्र दारू गणी नहीं आपां कोई घाट छड्डदे हैगे मेनू हां करती कहना भाई तेनू दो किला मैं कहना ये महा चल ठीक है 24 लाख चोगी गल रातों रात भैन ने उन्हें 26 दिता मेरे भाई ने नाल दिना भैन ने दिता अपना बहू बहुत सोहनी अच्छा भरजाई भरजाई तो हां वधिया
ਕਿਵੇਂ ਫਿਰ ਕੋਈ ਬਣੀ ਗੱਲਬਾਤ ਆ ਕੀ ਮਤਲਬ ਤੇਰਾ ਘਰੇ ਜਾਣਾ ਹੋਵੇ ਭਰਜਾਈ ਨਾਲ ਹਾਸੀ ਮਖੌਲ ਤਾਂ ਹੋ ਹੀ ਜਾਂਦਾ ਹੋਊਗਾ ਮਖਾ ਉਹ ਨਾ ਹਾਲੇ ਤੱਕ ਸਾਨੂੰ ਕਰਿਆ ਮਖੌਲ ਗੋਲ ਕਰਿਆ ਖੈਰ ਕੰਜਾ ਫਿਰ ਹੋਰ ਕਦੋਂ ਕਰੇਗਾ ਭਰਜਾਈਆਂ ਹੁੰਦੀ ਮੈਂ ਹਾਸੀ ਮਖੌਲ ਕਰਨ ਵਾਸਤੇ ਨੇ ਅੱਛਾ ਹੋਰ ਲਾ ਲਵੇ ਨੇੜੇ ਗੱਲਬਾਤ ਆ ਕਾਹਨੂੰ ਗੁੱਸਾ ਮਰ ਜਾ ਰਹੇ ਨੇ ਭਰਜਾਈਆਂ ਹੁੰਦੀਆਂ ਨੇ ਕਾਹਨੂੰ ਮੰਨਦੀਆਂ ਨੇ ਗੁੱਸਾ ਬੰਦਾ ਡਰ ਤਾਂ ਲਾ ਕੇ ਨਾ ਪੈਂਗੇ ਇੱਕ ਬੰਦ ਘਰੇ ਇੱਕੀ ਦਲੇਰੀ ਆਉਂਦੀ ਮੰਨ ਮੇਰੀ ਗੱਲ ਪੈਗ ਪਾ ਬਸ ਬਸ ਥੋੜ੍ਹੀ ਹੀ ਪੈਗ ਬਹੁਤ ਸੋਹਣੀ ਆ ਤੱਕ ਪਤਾ ਲੱਗਿਆ ਸੋਹਣਾ ਤੂੰ ਵੀ ਬਹੁਤ ਚੰਗਾ ਵਰਮਾਇਆ ਚੱਲਿਆ ਮੈਨੂੰ ਲੱਗਦਾ ਸਾਲਾ ਸਿੱਧਾ ਘਰੀ ਜਾਊਗਾ ਤੁਰਿਆ ਦਾ ਸਿੱਧਾ ਜਾਂਦਾ ਨੀ ਘਰ ਦੀ ਬੀਜੇ ਮੂੰਹ ਕਿਤੇ ਗਿੱਟੇ ਤੜਾ ਦੇ ਚੱਲ ਦੇਖਦੇ ਕੀ ਬਣਦਾ ਸਤਿ ਸ਼੍ਰੀ ਅਕਾਲ ਭਰਜਾਈ ਸਤਿ ਸ਼੍ਰੀ ਅਕਾਲ ਹੋਰ ਠੀਕ ਆ ਮੈਂ ਤਾਂ ਠੀਕ ਹੀ ਆ ਹਾਂ ਇਹ ਗਗਨ ਕਰੀ ਆ ਨਾ ਗਗਨ ਤਾਂ ਕਰੇ ਹੈ ਨਹੀਂ ਅੱਛਾ ਹੋਰ ਕਿੱਥੇ ਲੰਘ ਗਿਆ ਉਹ ਤਾਂ ਇੱਧਰ ਖੇਤ ਹੀ ਲੰਘਿਆ ਹੋਣਾ ਅੱਛਾ ਖੇਤ ਲੰਘ ਗਿਆ ਹਾਂ ਹਾਂ ਭਰਜਾਈ ਕੋਈ ਕਰਾ ਦੇ ਰਿਸ਼ਤਾ ਉਸਤਾ ਮੈਨੂੰ ਵੀ ਬੇ ਰਿਸ਼ਤਾ ਤਾਂ ਤੈਨੂੰ ਮੈਂ ਕਰਾ ਦਾਂ ਕੰਮ ਕੁੰਮ ਲੱਗੇਗਾ ਫੇਰ ਹੀ ਹੈ ਸਾਰਾ ਦਿਨ ਤਾਂ ਵਿਹਲਾ ਕੋਲੇ ਕੱਛਦਾ ਰਹਿਣਾ ਨਾ ਤੂੰ ਗਗਨ ਨੂੰ ਕੋਈ ਕੰਮ ਲੱਗਣ ਦੇਵੇਂ ਭਰਜਾਈ ਤੂੰ ਤਾਂ ਉਈ ਮਾਰਦੀ ਰਹਿੰਦੀ ਆ ਕੰਮ ਵੀ ਲੱਗ ਜਾਂਗੇ ਜੇ ਤੂੰ ਰਿਸ਼ਤਾ ਕਰਾਏਂਗੀ ਮੈਂ ਉਈ ਨਹੀਂ ਮਾਰਦੀ ਕੁੜੀਆਂ ਅੱਜ ਕੱਲ ਕੰਮ ਕਾਰ ਦੇਖਦੀਆਂ ਨੇ ਕੱਲੀ ਸੋਹਣੀ ਸ਼ਕਲ ਨੂੰ ਦੱਸ ਕੇ ਤੂੰ ਚੱਟੇਂਗਾ ਤੂੰ ਤਾਂ ਉਈ ਬੇਇੱਜ਼ਤੀ ਕਰੀ ਜਾਂਦੀ ਆ ਬੇ ਬੇਇੱਜ਼ਤੀ ਨਹੀਂ ਕਰਦੀ ਮੈਂ ਤਾਂ ਤੈਨੂੰ ਸਮਝਾਉਣੀ ਆ ਭਰਜਾਈ ਇੱਕ ਗੱਲ ਕਹਿਣੀ ਸੀ ਮੈਂ ਤੈਨੂੰ ਬੇ ਹੱਥ ਛੱਡ ਦੇਖ ਲੂਗਾ ਕੋਈ ਕੋਈ ਨਹੀਂ ਵੇਖਦਾਗਾ ਤੂੰ ਤਾਂ ਉਈ ਡਰਦੀ ਰਹਿੰਦੀ ਆ ਤੇ ਭਰਜਾਈ ਸੋਹਣੀ ਤੂੰ ਵੀ ਮੈਨੂੰ ਬਹੁਤ ਲੱਗਦੀ ਹੈਗੀ ਚੰਗਾ ਚੰਗਾ ਐਵੇਂ ਮਸ਼ਕਰੀਆਂ ਨਾ ਕਰਿਆ ਕਰ ਮੇਰੇ ਨਾਲ ਹੋਰ ਆ ਕਿੰਨਾ ਘੈਂਟ ਸੂਟ ਪਾ ਰਿਹਾ ਤੈਨੇ ਆਪ ਕੰਮ ਲੱਗੇ ਨਾ ਉਹਨੂੰ ਕਰਨ ਦੇਵੇ ਹੁਣ ਵਗ ਜੂਗਾ ਉਹਦੇ ਕੋਲੇ ਇਹ ਕੰਜਰ ਦੀ ਇਹ ਹਿੰਮਤ ਆ ਵੀ ਸਾਡੇ ਘਰੇ ਇਹ ਹਰਕਤ ਕਰੂ ਕੋਈ ਨਾ ਇਹਦਾ ਇਲਾਜ ਤਾਂ ਮੈਨੂੰ ਕਰਨਾ ਪਊਗਾ ਕਰਦਾ ਮੈਂ ਮੁੰਡੇ ਨਾਲ ਗੱਲ ਬਸ ਇਹ ਚੀਰਨ ਲੱਗ ਰਹੀ ਆ ਅੱਛਾ ਤੁਸੀਂ ਕਿੱਧਰ ਗਏ ਹੋਏ ਸੀ ਮੰਡੀਆਂ ਦੇ ਕੀ ਆਵਾਜ਼ ਦੀ ਗਮਤ ਆ ਅੱਛਾ ਉਹ ਜਿੰਦਰ ਆਇਆ ਸੀ ਘਰੇ ਅੱਛਾ ਕੀ ਕਰ ਰਿਹਾ ਜੀ ਉਹ ਤਾਂ ਤੁਹਾਡੇ ਬਾਰੇ ਪੁੱਛਦਾ ਸੀ ਅੱਛਾ ਫਿਰ ਤੈਂ ਕੀ ਕਿਹਾ ਮੈਂ ਤਾਂ ਉਹਨੂੰ ਐ ਕਹਿਤਾ ਮੈਨੂੰ ਐਸੀ ਤੁਸੀਂ ਖੇਤ ਹੋ ਮੈਂ ਕਿਹਾ ਖੇਤ ਹੀ ਹੋਊਗਾ ਨਾ ਮੈਂ ਤਾਂ ਗਵਾਂਡੀਆਂ ਦੇ ਕੀ ਆਵਾਜ਼ ਦੀਗਾ ਖੇਤ ਨਹੀਂ ਦੀਗਾ ਓਹੋ ਮੈਂ ਤਾਂ ਫਿਰ ਉਹਨੂੰ ਐ ਕਹਿਤਾ ਉਹ ਖੇਤ ਪਾਲਦਾ ਫਿਰੂਗਾ ਹੁਣ ਚੱਲ ਮੈਂ ਖੇਤ ਦੇਖ ਕੇ ਦੇਖਦਾ ਜਾ ਕੇ ਅੱਛਾ ਦੇਖ ਲਿਓ ਕੋਈ ਨਾ ਮੈਂ ਤੁਹਾਨੂੰ ਇੱਕ ਗੱਲ ਕਹਿੰਦੀ ਸੀ ਹਾਂ ਮੈਨੂੰ ਪੈਸੇ ਦੇ ਦਿਓ ਥੋੜੇ ਜਿਹੇ ਓ ਯਾਰ ਤੂੰ ਰਾਜੀ ਵਾਰ ਕਹਿ ਦਿੰਦੀ ਮੇਰੇ ਨਵੇਂ ਕਿੱਥੇ ਨੇ ਹੱਥ ਰੈਡ ਨਾੜ ਦੀਆਂ ਦਿੱਤੇ ਨੇ ਇਤਕੀ ਲੋ ਤੁਹਾਡਾ ਤਾਂ ਹਰ ਵਾਰ ਦੇ ਹੀ ਪੰਗਾ ਹੈ ਤੁਸੀਂ ਤਾਂ ਕਦੇ ਵੀ ਨਹੀਂ ਦਿੰਦੇ ਸੋ ਚੀਜ਼ ਲਿਆਉਣੀ ਹੁੰਦੀ ਆ ਯਾਰ ਹੱਥ ਰੈਡ ਆਇਤ ਕੀ ਤਾਂ ਨਹੀਂ ਹੁੰਦੇ ਹੈਗੇ ਫਿਰ ਦੇਖਾਂਗੇ ਕੋਈ ਨਾਲੇ ਤੇਰੇ ਦਾ ਮੈਨੂੰ ਨਹੀਂ ਪਤਾ ਤੁਸੀਂ ਤਾਂ ਹਰ ਵਾਰੀ ਐਂ ਕਹਿ ਦਿੰਦੇ ਹੋ ਚਾ ਕੋਈ ਨਾ ਕਰਾਂਗੇ ਯਾਰ ਖੜ ਤੂੰ ਹੋ ਮੁੰਡਿਆ ਉਹ ਸੁਣਦਾ ਹੀ ਤੈਨੂੰ ਹਾਂ ਬਾਪੂ ਗੱਲ ਸੁਣ ਮੇਰੀ ਆਉਣਾ ਯਾਰ ਖੜ ਜਾ 2 ਮਿੰਟ ਪਹਿਲੇ ਇਹ ਤਾਂ ਸੁਣ ਲਾ ਤੈਨੂੰ ਇੱਕ ਵਾਰੀ ਕਿਹਾ ਹੈਗਾ ਵੀ ਕੰਮ ਦੀ ਗੱਲ ਹੈ ਤੈਨੂੰ ਸੁਣਦਾ ਨਹੀਂ ਹੈਗਾ ਚੱਲ ਆਉਣਾ ਬਾਪੂ ਮੈਂ ਬਾਪੂ ਨੂੰ ਕੀ ਹੋ ਗਿਆ ਬਾਪੂ ਕਾਹਦੀ ਟੈਨਸ਼ਨ ਚੱਜ ਪਤਾ ਨਹੀਂ ਕੀ ਹੋ ਗਿਆ ਬੜਾ ਭੱਜ ਭੱਜ ਕੇ ਬੋਲ ਰਿਹਾ ਸੁਣ ਲਓ ਕੀ ਕਹਿੰਦੇ ਨੇ ਚਲੋ ਸੁਣਦਾ ਬਾਪੂ ਦੀ ਗੱਲ ਸੁਣ ਲਓ ਗੱਲ ਤਾਂ ਬਹੁਤ ਵੱਡੀ ਹੋ ਗਈ ਪਰ ਤੂੰ ਅਗਲੇ ਵਾਸਤੇ ਸਮਝਣਾ ਤੇ ਨਾ ਸਮਝਣਾ ਉਹ ਤੇਰੀ ਮਰਜ਼ੀ ਹੈ ਬਸ ਤੂੰ ਇਹਨੂੰ ਘਰੇ ਨਾ ਵਾਲੀ ਬਾਹਰ ਅੰਦਰ ਜੋ ਮਰਜ਼ੀ ਇਹਦੇ ਨਾਲ ਵਰਤ ਜੋ ਮਰਜ਼ੀ ਕੁਛ ਕਰ ਪਰ ਉਹਨੂੰ ਘਰੇ ਨਾ ਵੜੀ ਅੱਛਾ ਚੱਲ ਕੋਈ ਨਾ ਹਾਂ ਠੀਕ ਹੈ ਹੋਰ ਕਿਵੇਂ ਦਾ ਜਾ ਬੈਠਾ ਨਾ ਯਾਰ ਮੇਰਾ ਫੋਨ ਫਾਂ ਠਗਦਾ ਕੀ ਗੱਲ ਹੋ ਗਈ ਓਏ ਕੋਈ ਨਾਰਾਜ਼ ਗਿਆ ਕੁਛ ਨਹੀਂ ਹੋਈ ਨਾਰਾਜ਼ਗੀ ਦਾ ਯਾਰ ਬਾਪੂ ਕਹਿੰਦਾ ਯਾਰ ਉਹਨੂੰ ਘਰੇ ਆ ਵਾੜਿਆ ਕਰ ਯਾਰ ਹੈ ਹੋਰ ਯਾਰ ਕਹਿੰਦਾ ਉਹ ਬੰਦਾ ਘਰੇ ਵਾੜਨ ਦੇ ਲਾਇਕ ਨਹੀਂ ਹੈਗਾ
ਲਾਇਕ ਨਹੀਂ ਯਾਰ ਕੀ ਗੱਲ ਹੋ ਗਈ ਕੀ ਕਹਦਾ ਕਹਦਾ ਬਸ ਉਹਨੂੰ ਘਰੇ ਨਹੀਂ ਵੜਨਾ ਯਾਰ ਮੈਂ ਤਾਂ ਹੀ ਕਰਦੀ ਕਹਦਾ ਬਾਕੀ ਤੂੰ ਆਪ ਸਿਆਣਾ ਸਮਝ ਜਾਏਗਾ ਹੁਣ ਮੈਂ ਦੱਸ ਕੀ ਕਹਾਂ ਓਹੋ ਇਸੇ ਗੱਲ ਦੀ ਟੈਨਸ਼ਨ ਲਈ ਬੈਠਿਆ ਹੋਰ ਯਾਰ ਤੂੰ ਤਾਂ ਊਂ ਟੈਨਸ਼ਨ ਲਈ ਜਾਂਦਾ ਯਾਰ ਉਹ ਤਾਂ ਪਤਾ ਕਾਹਤੋਂ ਕਿਹਾ ਉਹਨੇ ਮੈਂ ਹੁਣ ਸਮਝਿਆ ਗੱਲ ਅੱਛਾ ਉਹ ਤਾਂ ਐਂ ਕਹਿੰਦਾ ਵੀ ਮੁੰਡਾ ਤੜਕੀ ਆ ਜਾਂਦਾ ਸਾਡੇ ਘਰੇ ਹੋਰ ਨਾਲੇ ਭੈਣ ਦੇ ਰਾਤ ਨੂੰ ਵੜਦੇ ਨੇ ਦਾਰੂ ਦੂਰੂ ਪੀਂਦੇ ਨੇ ਨਾਲੇ ਸਾਡੇ ਮੁੰਡੇ ਨੂੰ ਪੈਸੇ ਲੈ ਜਾਂਦਾ ਆ ਕੇ ਹਨਾ ਵੀ ਪਹਿਲਾਂ ਅਸੀਂ ਕੀਲਾ ਵਿੱਚ ਖੇਡੇ ਹਾਂ ਉਹ ਤਾਂ ਕਹਿੰਦੇ ਨੇ ਵੀ ਲੰਡਰ ਪੁਣੇ ਕੰਮ ਕਰਦੇ ਨੇ ਇਹ ਮੈਨੂੰ ਤਾਂ ਯਾਰ ਇਸੇ ਗੱਲ ਦੀ ਟੈਨਸ਼ਨ ਲੱਗ ਰਹੀ ਆ ਰਾਤ ਦੀ ਤੂੰ ਤਾਂ ਉਹ ਟੈਨਸ਼ਨ ਲਈ ਜਾਂਦਾ ਯਾਰ ਇਹ ਟੈਨਸ਼ਨ ਲੈਣ ਵਾਲੀ ਗੱਲ ਹੈ ਕੋਈ ਹੁਣ ਕੀ ਕਹੀਏ ਯਾਰ ਕੀ ਸਮਝਾਵਾਂ ਬਾਪੂ ਨੂੰ ਮੈਂ ਵੀ ਉਹਦਾ ਬੰਦਾ ਬਹੁਤ ਵਧੀਆ ਚੱਲ ਕੋਈ ਨਾ ਯਾਰ ਦੇਖ ਆਪਾਂ ਯਾਰ ਹਾਂ ਯਾਰ ਕੋਈ ਵਿਸ਼ਵਾਸ ਕਰ ਯਾਰ ਆਪਾਂ ਇਹੋ ਜਿਹੇ ਨਹੀਂ ਗਏ ਲੰਡੂ ਪੁੱਛੋ ਵਿਸ਼ਵਾਸ ਤਾਂ ਯਾਰ ਮੈਨੂੰ ਤੇਰੇ 'ਤੇ ਪੂਰਾ ਤਾਂ ਹੀ ਤਾਂ ਮੈਂ ਤੇਰੇ ਨਾਲ ਰਹਿਣਾ ਕਿਸੇ ਹੋਰ ਨਾਲ ਨਹੀਂ ਰਹਿੰਦਾ ਹੈਗਾ ਹੁਣ ਬਾਪੂ ਨੂੰ ਕੌਣ ਸਮਝਾਵੇ ਯਾਰ ਚੱਲ ਤੂੰ ਬਾਲੀ ਟੈਨਸ਼ਨ ਵਾਲਾ ਆਪਾਂ ਚੱਲਦੇ ਹਾਂ ਯਾਰ ਕੁੱਟ ਕੁੱਟ ਲਾਉਂਦੇ ਹਾਂ ਅੱਜ ਕਰਦੀ ਰੱਖੀਏ ਉਹਨੂੰ ਯਾਰ ਰਹਿਣ ਦੇ ਯਾਰ ਬਾਪੂ ਫਿਰ ਬੋਲੂ ਆ ਭਜਾਂ ਕੁਛ ਨਹੀਂ ਹੁੰਦਾ ਆ ਭਜੇ ਤੇ ਦੀ ਯਾਰ ਫਿਰ ਲਾ ਲਾਂਗੇ ਯਾਰ ਕੁੱਟ ਕੁੱਟ ਸਤਿ ਸ਼੍ਰੀ ਅਕਾਲ ਬਾਬੀ ਸਤਿ ਸ਼੍ਰੀ ਅਕਾਲ ਹੋਰ ਠੀਕ ਹੋ ਹਾਂ ਠੀਕ ਹਾਂ ਮੈਂ ਤਾਂ ਅੱਛਾ ਹੋਰ ਗਗਨ ਕਿੱਥੇ ਆ ਗਗਨ ਇੱਧਰ ਹੀ ਗਏ ਹੋਣੇ ਬਾਹਰ ਨੂੰ ਕਿਤੇ ਹੋ ਤਾਏ ਹੋਰੀ ਉਹ ਵੀ ਹੈ ਨਹੀਂ ਗਏ ਘਰੇ ਅੱਛਾ ਫਿਰ ਤਾਂ ਘਰੇ ਨਹੀਂ ਹੈ ਕੋਈ ਹੈ ਹਾਂ ਹੈ ਨਹੀਂ ਕਿਉਂ ਅੱਛਾ ਸੀ ਤੇ ਪਰ ਜੇ ਮੈਨੂੰ ਤਾਂ ਬਹੁਤ ਸੋਹਣੀ ਲੱਗਦੀ ਹੈ ਵੀ ਤੂੰ ਹੱਥ ਛੱਡ ਮੇਰਾ ਬਾਪੂ ਸਤਿ ਸ਼੍ਰੀ ਅਕਾਲ ਜੀ ਮੈਂ ਜ਼ਰਾ ਗਗਨ ਦੇਖਣਾ ਜੀਗਾ ਤੇਰੇ ਵਾਸਤੇ ਠੀਕ ਨਹੀਂ ਬਾਈ ਇਹ ਚੰਗੀ ਗੱਲਾਂ ਨਹੀਂ ਹੈਗੀਆਂ ਲੋ ਬਾਪੂ ਜੀ ਠੀਕ ਨੂੰ ਮੈਂ ਕੀ ਕਿਹਾ ਹਲੇ ਭਾਈ ਡੁੱਲੇ ਵੇਰਾਂ ਦਾ ਕੁਛ ਨਹੀਂ ਵਿਗੜਿਆ ਇਹਨੂੰ ਚੱਕ ਕੇ ਝੋਲ ਚ ਪਾ ਲੈ ਕੀ ਮਤਲਬ ਹੈ ਬਾਪੂ ਜੀ ਤੁਹਾਡਾ ਮਤਲਬ ਦਾ ਤਾਂ ਪੁੱਤਰ ਸਾਫ਼ ਤੇ ਸਪਸ਼ਟ ਹੈ ਗੱਲ ਸੁਣ ਲਓ ਬਾਪੂ ਜੀ ਜੇ ਦੋ ਰੋਟੀਆਂ ਖਾਣੀਆਂ ਨੇ ਤਾਂ ਚੁੱਪ ਕਰਕੇ ਖਾ ਲਓ ਨਹੀਂ ਇਹ ਨਾ ਹੋਵੇ ਮੈਂ ਕੱਪੜੇ ਪਾੜ ਕੇ ਤੁਹਾਡੇ ਤੇ ਕੋਈ ਗਲਤ ਇਲਜ਼ਾਮ ਲਾਦਾ ਉਹ ਤਾਂ ਗਗਨ ਦਾ ਦੋਸਤ ਹੈ ਦਿਨ ਵੀ ਆਊਗਾ ਤੇ ਰਾਤ ਵੀ ਆਊਗਾ ਤੁਹਾਡੇ ਦਾ ਜੋ ਹੁੰਦਾ ਬਣਦਾ ਤੁਸੀਂ ਕਰ ਲਓ ਠੀਕ ਹੈ ਨਾ ਓ ਮੇਰੇ ਰੱਬਾ ਬਸ ਇਹ ਤੀਵੇਂ ਲਗੋ ਤਾਂ ਇਹੀ ਹਥਿਆਰ ਰਹਿ ਗਿਆ ਕਿ ਕੱਪੜੇ ਪਾੜੋ ਅਤੇ ਇਲਜ਼ਾਮ ਲਾਓ ਬਸ ਕਿਹੜਾ ਜਵਾਨਾ ਆ ਗਿਆ ਉਹ ਮੁੰਡੇ ਨੂੰ ਬਥੇਰਾ ਸਮਝਾਇਆ ਉਹ ਸਾਹਮਣੇ ਦਾਰੂ ਪੀ ਕੇ ਉਹ ਆ ਜਾਂਦਾ ਚਾਰ ਮਸਟੰਡਿਆਂ ਨੂੰ ਲਿਆਉਂਦਾ ਓਹੋ ਇਹ ਜੀ ਕਰਦਾ ਵੀ ਇਸ ਘਰ 'ਚੋਂ ਵਗ ਜਾ ਬਾਹਰ ਓਹੋ ਬਾਪੂ ਇਹ ਚੂੜਾ ਚੱਕੀ ਕਿੱਧਰ ਜਾ ਰਿਹਾ ਤੂੰ ਤੂੰ ਪੁੱਤ ਜਿੱਧਰ ਤਕਦੀਰ ਲੈ ਕੇ ਜਾਊਗੀ ਉੱਧਰ ਹੀ ਜਾਊਂਗਾ ਹੁਣ ਮੈਂ ਆਹ ਚੋਲੀ 'ਚ ਕੀ ਆ ਉਹ ਚੋਲੀ 'ਚ ਤਾਂ ਕੁਛ ਨਹੀਂ ਇੱਧਰ ਕੀ ਕਰ ਰਿਹਾ ਯਾਰ ਤੂੰ ਚੂੜਾ ਚੱਕ ਕੇ ਬਸ ਤੈਨੂੰ ਪਤਾ ਹੀ ਹੈ ਤੂੰ ਯਾਰ ਇਹ ਕੀ ਪਤਾ ਯਾਰ ਤੂੰ ਕੀ ਬਾਜ਼ਾਰ ਤਾਈਆਂ ਪਈ ਜਾਂਦਾ ਗੱਲ ਦੱਸ ਮੈਨੂੰ ਪਹਿਲਾਂ ਘਰੇ ਜਾ ਕੇ ਪੁੱਛ ਤੂੰ ਕੀ ਪੁੱਛਾਂ ਯਾਰ ਮੈਂ ਤਾਂ ਗੱਲ ਨਹੀਂ ਸਮਝ ਆ ਰਹੀ ਕਿਹੜੇ ਜਵਾਕ ਹਰਕਤਾਂ ਕਰਦੇ ਨੇ ਕੀ ਹਰਕਤਾਂ ਕਰਦੇ ਨੇ ਯਾਰ ਮੇਰੇ ਘਰ ਆਈਏ ਤੂੰ ਮੈਨੂੰ ਇਲਜ਼ਾਮ ਲਾਈ ਜਾਂਦਾ ਤੇਰੇ ਘਰ ਆਈ ਤਾਂ ਹੈਗੀ ਆ ਕੱਪੜੇ ਪਾੜ ਕੇ ਮੈਨੂੰ ਕਹਿੰਦੀ ਹੈ ਮੈਂ ਤੇਰੇ ਤੇ ਗਲਤ ਇਲਜ਼ਾਮ ਲਾਉਂ ਅੱਛਾ ਆ ਕਹਿੰਦੀ ਆ ਮੈਂ ਜਿੰਦਰ ਨਾਲ ਦੇਖ ਲਈ ਜਿੰਦਰ ਨਾਲ ਕੀ ਰਹੀ ਹਾਂ ਹਰਕਤਾਂ ਕਰਦੀ ਜਿੰਦਰ ਨਾਲ ਦੇਖ ਲਈ ਮੈਂ ਹਾਂ ਮੈਨੂੰ ਨਹੀਂ ਪਤਾ ਜਾਂ ਤੂੰ ਆ ਕੀ ਗੱਲ ਨਾ ਬਸ ਮੈਂ ਨਹੀਂ ਹੁਣ ਜਾਂਦਾ ਘਰੇ ਤੂੰ ਆ ਜਾ ਯਾਰ ਮੈਂ ਨਹੀਂ ਮੈਂ ਹੁਣ ਨਹੀਂ ਮੈਂ ਤੂੰ ਆ ਜਾਏਗਾ ਤੂੰ ਕਰਦਾ ਯਾਰ ਆ ਜਾ ਆ ਜਾ ਆ ਜਾ ਤੂੰ ਨਹੀਂ ਯਾਰ ਮੜੀਆਂ ਗੱਲਾਂ ਤੋਂ ਲੜਦੇ ਹੁੰਦੇ ਆ ਜਾ ਮੈਨੂੰ ਮੇਰਾ ਹੱਥ ਫੜ ਲਿਆ ਅੱਗੋ ਮੈਨੂੰ ਉਲਟਾ ਸਿੱਧਾ ਜਾਂ ਹੋਰ ਹੋਰ ਇਸ਼ਾਰੇ ਕਰੀ ਜਾਵੇ ਜੇ ਮੈਨੇ ਅੱਗੋ ਕੁਛ ਬੋਲਤਾ ਫਿਰ ਘਰ ਛੱਡ ਕੇ ਤੁਰਨ ਨੂੰ ਹੋ ਗਿਆ ਕਿਉਂ ਕੀ ਗੱਲ ਮੈਂ ਉਹੀ ਗੱਡੀ ਵੱਡੀ ਆ ਵੀ ਉਹ ਆਈ ਹੱਥ ਫੜ ਕੇ ਇਹ ਹਰਕਤਾਂ ਕਰੂਗਾ ਤੇ ਮੈਂ ਸਹਿੰਗੀ ਰਹੂੰਗੀ ਸੋਹਰਾ ਬਣ ਕੇ ਰਹੇ ਇਹ ਤਾਂ ਫਿਰ ਗੱਲ ਮਾੜੀ ਆ ਬਾਪੂ ਦੀ ਹੁਣ ਦੇਖੀ ਤੂੰ ਮੈਂ ਫਿਰ ਕੀ ਕਰਦਾ ਹੋਰ ਆਪਾਂ ਨੂੰ ਕੰਮ ਆ ਹੋਰ ਜ਼ਰੂਰੀ ਕੰਮ ਆ ਕਾਗਜ਼ ਚੱਕ ਲਏ ਸਾਰੇ ਨਾ ਚੱਕ ਲਏ ਗੱਲ ਸੁਣੀ ਮੇਰੀ ਹਾਂ ਦੱਸ ਪਹਿਲਾਂ ਟੋਕ ਦਾ ਜ਼ਰੂਰੀ ਕੰਮ ਜਾ ਰਹੇ ਸੀਗੇ
रोटी रूटी ला के रखी सन लेट हो जाए किए किधर लग गई आ गई हाँ जी आ गए तुसी किधर लंगे कर दे ओ तक गए हुए ने किथे बागे ओ तक कचहरियां च बागे कचहरियां च की ग्राउंड में बागे ओ कहंदा बापू नु कह के बापू वाली जमीन है जड़ी हां वे बापू नु बुलाया के नौ कराना पहला भी एक दिन झोला चक के बग गया सीगा अच्छा और ਛੋਲਾ ਚੱਕ ਕੇ ਤਾਂ ਭੱਗੇ ਦੀ ਕਿਤੇ ਉਦਣ ਨਾਲ ਕੋਈ ਗੱਲਬਾਤ ਤਾਂ ਨਹੀਂ ਹੋ ਗਈ ਦੀ ਉਹ ਅੱਦੇ ਉੱਥੇ ਖੜੇ ਸੀ ਤੁਸੀਂ ਹਾਂ ਦੇਖ ਲਿਆ ਉਹਨੇ ਹਣਾ ਉਹਨੇ ਦੇਖ ਲਿਆ ਉਹਨੂੰ ਸ਼ੱਕ ਪੈ ਗਿਆ ਮੈਨੂੰ ਕਹਿੰਦਾ ਤੇਰੇ ਲੱਛਣ ਠੀਕ ਨਹੀਂ ਹੈਗੇ ਫਿਰ ਮੈਂ ਵੀ ਅੱਗੋਂ ਕਹਿਤਾ ਤਾਂ ਵਧੀਆ ਕਰਿਆ ਤੇਰੇ ਘਰ ਵਾਲੇ ਅੱਜ ਜ਼ਮੀਨ ਲਵਾਉਣ ਲੱਗ ਗਿਆ ਬੁੜੇ ਤੋਂ ਹੋਰ ਨਹੀਂ ਉਹ ਤਾਂ ਪਤਾ ਨਹੀਂ ਕਿਹਦੇ ਨਾਲ ਲਵਾਉਂਦਾ ਜਾ ਕਿੱਥੇ ਉਹੀ ਤਾਂ ਗੱਲ ਆ ਕਹਿੰਦਾ ਮੈਂ ਤਾਂ ਅਨਾਥ ਆਸ਼ਰਮ ਜਾਊਂਗਾ ਚਲ ਇਹ ਤਾਂ ਵਧੀਆ ਹੋਇਆ ਹੋਰ ਤੇ ਚਲ ਉਹ ਤਾਂ ਟਾਈਮ ਨਾਲ ਆਉਣਗੇ ਫਿਰ ਹਣਾ ਉਹ ਤਾਂ ਸ਼ਾਮ ਨੂੰ ਕਹਿੰਦੇ ਨੇ ਆਵਾਂਗੇ ਅੱਛਾ ਟਾਈਮ ਲੱਗੂਗਾ ਕਹਿੰਦੇ ਮੈਨੂੰ ਤਾਂ ਬੜੀ ਭੁੱਖ ਲੱਗ ਰਹੀ ਹੈਗੀ ਐ ਨਾ ਤੇਰੇ ਹੱਥਾਂ ਦੀਆਂ ਰੋਟੀਆਂ ਖਾਣ ਨੂੰ ਜੀ ਕਰਦਾ ਸਬਜ਼ੀ ਕਦੀ ਬਣਾਈ ਆ ਸਬਜ਼ੀ ਹਾਂ ਸਬਜ਼ੀ ਤਾਂ ਅੱਜ ਸਾਗ ਬਣਾਇਆ ਸਾਗ ਬਣਾ ਹੁਣ ਤਾਂ ਸਾਗ ਐ ਨਾ ਮਨ ਮਾਰਿਆ ਅੱਛਾ ਆਜੋ ਆਜੋ ਉਰੀ ਖੜ ਜਾ ਓਏ ਮੇਰੇ ਸਾਲੇ ਦਾ ਜਾਨ ਮਾਰ ਕਰ ਗਿਆ ਮੈਨੂੰ ਸਾਲਾ ਗਦਾਰੀ ਕਰ ਗਿਆ ਤੂੰ ਸਹੀ ਗੱਲ ਦਿੱਤੀ ਕੀ ਬਾਪੂ ਦੀ ਮੇਰਾ ਸਾਲਾ ਦੱਲਾ ਲਿਖੜ ਗਿਆ ਗੱਲ ਸੁਣ ਲਾ ਓਏ ਅੱਜ ਤੋਂ ਬਾਅਦ ਸਾਡੇ ਘਰੇ ਨਾ ਵੜ ਜੀ ਤੂੰ ਦੱਸ ਤੈਨੂੰ ਸ਼ਰਮ ਨਹੀਂ ਆਈ ਹੈਗੀ ਇਹੋ ਜਿਹੀ ਹਰਕਤਾਂ ਕਰਦੇ ਨੂੰ ਵੱਡੀਆਂ ਭਰਜਾਈਆਂ ਮਾਵਾਂ ਵਰਗੀਆਂ ਹੁੰਦੀਆਂ ਨੇ ਬਾਪੂ ਜੀ ਮੈਨੂੰ ਮਾਫ਼ ਕਰ ਦਿਓ ਮੈਨੂੰ ਗਲਤੀ ਹੋ ਗਈ ਮੈਂ ਨਾ ਨਵੀ ਦੀਆਂ ਗੱਲਾਂ 'ਚ ਆ ਗਿਆ ਸੀਗਾ ਉਹਨਾਂ ਤੁਹਾਡੇ 'ਤੇ ਲੱਗਦਾ ਮੈਨੂੰ ਲੱਗਦਾ ਉਹਨੇ ਦੁਸ਼ਮਣੀ ਕੱਢੀ ਆ ਸੁਣੇ ਜ਼ਮੀਨ ਦਾ ਕੀਰਾ ਦਿੱਤਾ ਹੋਣਾ ਉਹਨੂੰ ਉਹ ਛੇਰਾ ਘਰਾਂ ਦੇ ਘਰ ਉੱਜ ਜਾਂਦੇ ਨੇ ਲੋਕਾਂ ਦੀਆਂ ਕਹਿਣੇ ਵਿੱਚ ਨਹੀਂ ਲੱਗਣਾ ਚਾਹੀਦਾ ਉਹ ਤਾਂ ਗੱਲ ਠੀਕ ਹੈ ਜੀ ਮੈਂ ਨਾ ਉਹਦੀ ਗੱਲਾਂ 'ਚ ਆ ਗਿਆ ਮੈਂ ਤਾਂ ਮੈਂ ਇਹ ਹਰ ਇੱਕ ਘਰਾਂ ਦੇ ਘਰ ਮਾਫ਼ ਨਹੀਂ ਕਰਦੇ ਯਾਰ ਮੈਨੂੰ ਮਾਫ਼ ਕਰ ਦਿਓ ਜੀ ਤੂੰ ਵੀ ਸਿਰੇ ਦੀ ਸੱਪਣੀ ਨਿਕਲੀ ਦੇਖ ਹੁਣ ਕਿਵੇਂ ਰੋਂਦੀ ਆ ਦੇਖ ਤਾਂ ਲੈ ਕੀ ਲੱਛਣ ਕਰਦੀ ਆ ਹੁਣ ਕੀ ਪਤਾ ਸੀ ਇਹੀ ਜੀ ਨਿਕਲੇਗੀ ਤੂੰ ਚੱਲ ਭੱਜ ਜਾ ਨਿਕਲ ਜਾ ਮੇਰੇ ਘਰੋਂ ਦੇਖ ਕਿਵੇਂ ਰੋਂਦੀ ਆ ਰਹਿਣ ਦੇ ਤੈਂ ਉਦੋਂ ਮੇਰੀਆਂ ਗੱਲਾਂ ਦਾ ਯਕੀਨ ਨਹੀਂ ਕਰਿਆ ਤੈਂ ਉਹਦੀਆਂ ਗੱਲਾਂ ਦਾ ਯਕੀਨ ਕਰ ਲਿਆ ਤੈਨੂੰ ਮੈਂ ਕਿੰਨਾ ਸਮਝਾਇਆ ਤੈਂ ਸਮਝਿਆ ਨਹੀਂ ਹਾਂ ਸਹੀ ਹੋ ਗੱਲ ਬਾਪੂ ਤੇਰੀ ਮੈਂ ਜਦੋਂ ਸਮਝ ਲਿਆ ਤਾਂ ਮੈਨੂੰ ਤੂੰ ਮੈਨੂੰ ਉਹਦੇ ਮੇਰੇ ਤੇ ਯਕੀਨ ਕਰਦਾ ਤਾਂ ਫਿਰ ਗੱਲ ਆਪਣੀ ਇੱਥੇ ਤਾਂ ਸਮਝਦੇ ਸੀ ਦੂਰ ਤੱਕ ਗੱਲ ਨਾ ਜਾਂਦੀ ਮੈਨੂੰ ਪਤਾ ਸੀ ਬਾਪੂ ਜੇ ਮੈਂ ਯਕੀਨ ਕਰ ਲਾਂ ਤਾਂ ਵਧੀਆ ਰਹਿੰਦਾ ਮੈਨੂੰ ਵੀ ਪਤਾ ਸੀ ਕਿ ਯਾਰਾਂ ਦੋਸਤਾਂ ਨੇ ਤਾਂ ਯਕੀਨ ਕਰ ਲਿਆ ਮੇਰੇ ਤੇ ਕਰਿਆ ਨਹੀਂ ਹੋਰ ਬਾਪੂ ਹੁਣ ਪਛਤਾਉਣਾ ਪੈ ਰਿਹਾ ਦੇਖ ਭਾਈ ਆਪਦੀ ਇੱਜ਼ਤ ਆਪਦੇ ਹੱਥ 'ਚ ਹੁੰਦੀ ਹੈ ਜਦੋਂ ਦੂਜੇ ਦੇ ਹੱਥ 'ਚ ਵੀ ਇੱਜ਼ਤ ਵਗ ਜੇ ਘਰਾਂ ਦੇ ਘਰ ਉੱਜੜ ਜਾਂਦੇ ਨੇ ਮੈਂ ਤਾਂ ਇਹੀ ਹੱਥ ਬੰਨ ਕੇ ਬੇਨਤੀ ਕਰਦਾ ਵੀ ਹੁਣ ਵੀ ਆਪਦੇ ਘਰ ਵਸਾ ਲਓ ਨਹੀਂ ਹੁਣ ਕਿਵੇਂ ਖੇਖਣ ਕਰਦੀ ਆ